हाँ जी, दूसरा चैप्टर पर शुरू कर लगे हैं। डेफिनेशनी ए क्लासीफिकेशन दी व्हीकली, गड्डिया की डेफिनेशन की है तो उन्होंने किदा वंडिया गया है। इस चीकलो मतोरे पहला है अपना, चीकलो मतोरे मोटरसाइकिल अपने मटीना वगैरह जड़ी होंगे ना, मतलब एक बार थोड़ा उद्दे दसदा चीकलो मतोरे की है, मोतो चीकली की है, फिर थले चल जाइए त्री चीकली की है, क्वादरी चीकली की है, फिर एक कैटेगरी आ गई आतोवीकोली। ठीक है जी, ये चीज़ नूं आपां पहले एक फोटो च समझ लैणी। ठीक है जी, फोटो च आ देखो, आ चीकलो मतोरे है, मोतो चीकली है, त्री चीकली, क्वादरी चीकली है, अलग अलग समझांगे। चीकलो मतोरी च की हो सकता जी, दो या तीन टायर, चीकलो मतोरी च दो या तीन टायर, जिदा दो टायर वाली आपां उधर तो मोतरीना होंदी है, मटीना कह दिंदे आम भाषा च, मोतरीना हो गई दो टायर वाली, तीन टायर वाला आपे हो जाता, पर इन्हां दी पावर छोटी होंदी है, तां करके ये कैटेगरी अलग बनाई गई है चीकलो मतोरी। ये इन्हां नूं जिहड़ा लाइसेंस छोटा मटी मोतरीना वाला ए एम लाइसेंस में चल जाते, लाइसेंस का नाम ए एम है। आपां जिहड़ा गड्डी का लैना वह हैगा बी, फिर उस तो उपर सी वगैरह डी बस वाला हो जाता, सी ट्रक वाले हो जाते हैं, तो ए एम नाल ही चल जाते हैं। हाँ, चीकलो मजदूरी पावर घट होंगी है, पावर कितनी होंगी है जी, 50 CC तक, इदा बोलेंगे चिलिंदराता बोलेंगे, 50 चिलिंदराता तक, मतलब माइनस तां लाया घट, 50 तो घट 50 तक जिहड़े हैगे है सिलेंडर जिन्हां दे, वह दो या टायर होने चाहे तीन टायर होने, मोटर होनी चाहिए बिच, क्योंकि दो टायर तो साइकिल के भी होंगे है, दो या तीन टायर मोटर लगी हो, चीज़ हैगी है मोटर इंजन वाली हो, इंजन वाली मोटर उन्होंने कहने आप मोतोरे तैरमिको, क्योंकि एक इलैक्ट्रिक इलैक्ट्रिक मोटर भी होंगी ना बिजली वाली मोटर, वो नहीं इलैक्ट्रिक मोतोरे तैरमिको हो, इंजन वाली मोटर हो, तो वह कोई एडा चलो मैंने रखता, दो या तीन टायर पावर वो आप सिर्फ आ देखनी है, पावर 50 तक ही हो, फिर जे 50 तो उपर हो गया फिर की होगा, जे 50 तो उपर हो दो टायर वाली गड्डिया जड़िया अलग हो जाए, मतलब दो टायर वाली जिदा ही 50 तो उपर होया, 50 तो उपर होया दो टायर वाले चल गए मोटरसाइकिल बन गए, ते तीन टायर वाले 50 तो उपर जिहड़े हैगे ओह बन गए त्री चीकली। तो इस अपने तीन कैटेगरियां हो गई, जे तो 50 तो घट है तो दो या तीन टायर है उन्होंने आप कहेंगे चीकलो मतोरी, तो जे 50 तो वध है फिर दो टायर वाले मोटरसाइकिल बन गए त्री चीकली, तीन टायर वाले त्री चीकली बन गए, तो तीन हो गई ना कैटेगरियां। सवाल आऊगा चीकलो मतोरी की है जी, चीकलो मतोरी डेफिनेशन है दो या तीन टायर पावर 50 तो घट, मोटरसाइकिल की डेफिनेशन है पावर 50 तो ज्यादा टायर सिर्फ दो, त्री चीकली की डेफिनेशन की है पावर 50 तो वध स्पीड टायर तीन। ये हो गए एक और इन्ना क्वेश्चन बना, फिर आ गया जी अपना क्वादरी चीकली। एक चीज होर होंगी है ये जी, छोटी छोटी कार आप मोतरीनो के लाइसेंस से चला लेने जी, वह भी कार हैगी है, आ छोटे जे टैंप फोर व्हीलर जे जेडे ये भी एक आ जड़े पहाड़ा पहुड़ा उपर चल चलते हैं, इन्हों क्वाड कहेंगे, चार टायर, चार टायर इन्हों भी है जा करके क्वाड क्वादरी चीकली, क्वाड मतलब चार होंगे ना, चार टायर होंगे है, पर यह भी गड्डिया तो छोटे होंगे है तो इन्हों क्वादरी चीकली कहेंगे, ये दो टाइप के है, क्वादरी चीकली भी दो टाइप देंगे, लजेरी हल्के भी होंगे एक एक कैटेगरी, दूसरे नॉन लजेरी मतलब भारे, दो तरह के होंगे, तो क्वादरी चीकली लजेरी 4 किलोवाट तक, क्वादरी चीकली नॉन लजेरी 15 किलोवाट तक, एक किलोवाट से याद रखना है। आ जड़े है चीकलो मतोरी मोतो चीकली त्री चीकली ए सीसी चिलिंदराता ना याद रखने है, क्वादरी चीक जे क्वादरी चीकली तो शुरू हो जाते अपने एक किलोवाट तो याद करने आप, बस इन्ना याद रखना किलोवाट, क्वादरी चीकली 4 किलोवाट तक, क्वादरी चीकली नॉन लजेरी 15 किलोवाट तक। ठीक है जी, तो इस तो बाद फिर कारा तो कदम आए नहीं कुछ भी, कार बस ट्रक जो कार तो शुरू हो गए ना, कार बस ट्रक मतलब चार टायर होने घट तो घट, फिर उस तो बाद चाहे जिन्हें मर्जी होंगे आतो व्हीकली, नाम याद रखना आतो व्हीकली, जिदा कोई आतो व्हीकल कहूगा मतलब कार बस ट्रक कुछ भी हो सकता है आतो व्हीकली। तो चीकलो मतोरी क्लीयर है, जे पहली होर डिटेल च जाइए तो सवाल की आऊगा, चीकलो मतोरी दो टायर वाली 50 CC तो घट चीकलो मतोरी है, तीन टायर वाली 50 CC तो घट चीकलो मतोरी है, चीकलो मतोरी 50 तो तक स्पीड होगी 45 50 तक पावर होगी उसकी चिलिंदराता, स्पीड 45 तक ही रह जाती है ना, मटीना वगैरह स्पीड 45 तक ही होंगी है, तो
14ਵੇਂ ਸਾਲ 'ਚ ਇਹ ਤਾਂ ਲਾਈਸੈਂਸ ਮਿਲ ਜਾਂਦਾ ਹੈ ਚੀਕਲੋ ਮਤੋਰੀ ਦਾ, ਮਤੋਰੀ ਨਾਲ 14ਵੇਂ ਸਾਲ 'ਚ ਲੈ ਸਕਦੇ ਹੈ। ਉਸ ਲਾਈਸੈਂਸ ਦਾ ਨਾਮ AM ਹੈ, ਠੀਕ ਹੈ ਜੀ। ਇਹੀ ਸਵਾਲ 'ਚ ਆਊਗਾ। ਅਤੇ ਇੱਕ ਸਵਾਲ 'ਚ ਇਹ ਵੀ ਆਉਂਦਾ ਵੀ ਕਈ ਵਾਰ ਜਿੱਦਾਂ ਤੁਸੀਂ ਦੇਖਿਆ ਮੋਤਰੀਨੋ ਤੇਜ਼ ਚੱਲਦੀਆਂ ਹੁੰਦੀ ਜ਼ਿਆਦਾ, ਤਾਂ ਉਹ ਮੋਡੀਫਿਕੇਸ਼ਨ ਕਰ ਦਿੰਦੇ ਉਹਦੇ ਮੋਟਰ 'ਚ ਜਾਂ ਸਲੈਂਸਰ 'ਚ ਮੋਡੀਫਿਕੇਸ਼ਨ ਕਰ ਦਿੰਦੇ, ਤਾਂ ਮੋਡੀਫਿਕੇਸ਼ਨ ਕਰਨਾ ਅਲਾਊਡ ਨਹੀਂ ਹੈ, ਹੈ ਨਾ। ਤਾਂ ਸਵਾਲ ਆਊਗਾ ਵੀ ਅਲਾਊਡ ਹੈ ਮੋਡੀਫਿਕੇਸ਼ਨ ਕਰਨਾ ਇਹਦੀ ਸਪੀਡ ਵਧਾਉਣ ਵਾਸਤੇ ਜਾਂ ਪਾਵਰ ਵਧਾਉਣ ਵਾਸਤੇ? ਕਰ ਤਾਂ ਲੈਂਦੇ ਉਹ, ਪਰ ਅਲਾਊਡ ਨਹੀਂ ਗਾ, ਨੋਨ ਹੈ ਕੌਨਸੈਂਟੀ ਤੋਂ, ਨਹੀਂ ਅਲਾਊਡ। ਜੇ ਕਰਦੇ ਹਾਂ ਤਾਂ ਜੁਰਮਾਨਾ ਹੋਊਗਾ, ਕਿ ਸਵਾਲ ਅੱਗੇ ਆਊਗਾ ਅੱਗੇ ਜਾ ਕੇ। ਅਤੇ ਹਜੇ ਤੱਕ ਇੰਨਾ ਯਾਦ ਕਰਨਾ, ਇਹਦੇ ਵਿੱਚ ਚੇਂਜ ਕਰਨਾ ਮੋਡੀਫਿਕੇਸ਼ਨ ਕਰਨਾ ਅਲਾਊਡ ਨਹੀਂ ਹੈ, ਕਿਉਂ? ਨਾ ਸਪੀਡ ਵਧਾਉਣ ਵਾਸਤੇ ਅਤੇ ਨਾ ਪਾਵਰ ਵਧਾਉਣ ਵਾਸਤੇ, ਇਹ ਯਾਦ ਰੱਖਣਾ ਹੈ। ਮੋਡੀਫਿਕੇਸ਼ਨ ਆਪਾਂ ਕਿਸੇ ਵੀ ਚੀਜ਼ 'ਚ ਕਰ ਸਕਦੇ ਹਾਂ ਵਹੀਕਲ 'ਚ, ਪਰ ਜੇ ਖਰਾਬ ਹੋ ਜਾਏ ਤਾਂ ਆਪਾਂ ਬਦਲ ਸਕਦੇ ਹਾਂ, ਪਰ ਨਾ ਸਪੀਡ ਵਧਣੀ ਚਾਹੀਦੀ ਅਤੇ ਨਾ ਪਾਵਰ ਵਧਣੀ ਚਾਹੀਦੀ। ਸਲੈਂਸਰ ਖਰਾਬ ਹੋ ਗਿਆ ਤੁਸੀਂ ਬਦਲ ਦੋਗੇ, ਮੋਟਰ ਖਰਾਬ ਹੋ ਗਈ ਬਦਲ ਦਿਓ, ਪਰ ਇਹ ਨਹੀਂ ਹੋਈ ਤੁਸੀਂ ਉਹਦੀ ਪਾਵਰ ਵਧਾ ਦਿਓ, ਵੱਡੀ ਕਰ ਦਿਓ, ਹੈ ਨਾ। ਉਹ ਅਲਾਊਡ ਨਹੀਂ ਹੈ, ਇਹ ਕਿਸੇ ਵੀ ਚੀਜ਼ 'ਚ, ਕਾਰ, ਬੱਸ, ਟਰੱਕ, ਕਿਸੇ 'ਚ ਵੀ ਅਲਾਊਡ ਨਹੀਂ ਹੈ। ਤਾਂ ਇੱਦਾਂ ਕਰਕੇ ਸਵਾਲ ਚੀਕਲੋ ਮਤੋਰੀ ਦੇ ਅਲੱਗ ਆ ਜੂਗਾ, ਮੋਟਰਸਾਈਕਲ ਦੇ ਅਲੱਗ, ਤਰੀ ਚੀਕਲੀ ਦੇ ਅਲੱਗ। ਦੂਸਰਾ ਚੈਪਟਰ ਕਲਾਸੀਫਿਕੇਸ਼ਨ ਦੀ ਵੀਕੁਅਲ ਹੈ, ਚੀਕਲੋ ਮਤੋਰੀ, ਮੋਤੋ ਚੀਕਲੀ ਅਤੇ ਤਰੀ ਚੀਕਲੀ। ਤਾਂ ਮੈਂ ਤੁਹਾਡੇ ਤੋਂ ਫਿਰ ਇਹਨੂੰ ਯਾਦ ਕਰਾਉਣਾ ਤੁਹਾਨੂੰ। ਚੀਕਲੋ ਮਤੋਰੀ ਕੀ ਹੈ, ਇਹਦੇ ਕਿਹੜੇ ਕਿਹੜੇ ਸਵਾਲ ਆਊਗੇ? ਚੀਕਲੋ ਮਤੋਰੀ ਦੋ ਜਾਂ ਤਿੰਨ ਟਾਇਰ, ਦੋ ਟਾਇਰ ਵੀ ਹੋ ਸਕਦੇ, ਤਿੰਨ ਟਾਇਰ ਵੀ ਹੋ ਸਕਦੇ। ਪਾਵਰ ਕਿੰਨੀ ਉਹਦੀ? 50 CC ਤੋਂ ਘੱਟ। ਬਸ ਮੇਨ ਤਾਂ ਤੁਸੀਂ ਪਾਵਰ ਹੀ ਯਾਦ ਰੱਖ ਲਓ, ਸਪੀਡ ਵੀ 45 ਤੋਂ ਘੱਟ ਹੁੰਦੀ ਹੈ, ਮੇਨ ਤੁਸੀਂ ਪਾਵਰ ਵੀ ਯਾਦ ਰੱਖ ਲਓ ਤਾਂ ਸਵਾਲ ਤੁਹਾਡੇ ਸਾਰੇ ਕਲੀਅਰ ਹੋ ਜਾਊਗਾ। ਚੀਕਲੋ ਮਤੋਰੀ ਡੈਫੀਨੇਸ਼ਨ ਸਵਾਲ ਆਊਗਾ, ਡੈਫੀਨੇਸ਼ਨ ਕੀ ਚੀਕਲੋ ਮਤੋਰੀ ਦੀ? ਦੋ ਜਾਂ ਤਿੰਨ ਟਾਇਰ ਪਰ ਪਾਵਰ 50 ਤੱਕ, ਇੱਦਾਂ ਕਹਿ ਦਈਏ 50 ਤੱਕ ਕਹਿ ਦਈਏ, ਫੀਨੋ 50 ਜਾਂ ਇਨਫਰੀਓਰੇ 50, ਇਨਫਰੀਓਰੇ ਮਤਲਬ 50 ਤੋਂ ਘੱਟ, ਇਨਫਰੀਓਰੇ ਥੱਲੇ, ਜਾਂ ਮਾਸੀਮੋ 50, ਵੱਧ ਤੋਂ ਵੱਧ 50 ਹੀ ਹੋਵੇ ਪਾਵਰ, ਇੱਦਾਂ ਵੀ ਕਹਿ ਸਕਦੇ ਨਾ। ਇਹ ਡੈਫੀਨੇਸ਼ਨ ਆਉਂਦੀ ਵੱਧ ਤੋਂ ਵੱਧ 50 ਤੱਕ ਅਤੇ ਦੋ ਜਾਂ ਤਿੰਨ ਟਾਇਰ। ਇੱਕ ਤਾਂ ਇਹ ਸਵਾਲ ਹੋ ਗਏ, ਆਹ ਡੈਫੀਨੇਸ਼ਨ ਆ ਉਹਦੀ। ਅਤੇ ਹੋਰ ਇਹ 14ਵੇਂ ਸਾਲ 'ਚ ਤੁਸੀਂ ਇਹਦਾ ਲਾਈਸੈਂਸ ਕਰ ਸਕਦੇ ਹੋ, 14 ਦੀ ਚੇਂਜ ਮੋ 14ਵਾਂ ਸਾਲ 'ਚ ਆਪਾਂ ਇਹਦਾ ਲਾਈਸੈਂਸ ਲੈ ਸਕਦੇ ਹਾਂ। ਲਾਈਸੈਂਸ ਦਾ ਨਾਮ ਕੀ ਹੈ? AM। ਸਵਾਲ ਬਸ ਇਹੀ ਆਉਣੇ ਆ, ਦੋ ਜਾਂ ਤਿੰਨ ਟਾਇਰ ਉਹ ਚੀਕਲੋ ਮਤੋਰੀ, ਹੈ ਨਾ। ਜਿੱਦਾਂ ਹੀ ਉਹਦੀ ਪਾਵਰ ਵਧੂਗੀ ਨਾ 50 ਤੋਂ ਉੱਪਰ, ਉਹ ਫਿਰ ਚੀਕਲੋ ਮਤੋਰੀ ਨਹੀਂ ਰਹਿਣਾ। ਜੇ ਦੋ ਟਾਇਰ ਵਾਲਾ ਤਾਂ ਉਹ ਬਣ ਜੂਗਾ ਮੋਟਰਸਾਈਕਲ, ਜੇ ਤਿੰਨ ਟਾਇਰ ਵਾਲਾ 50 ਤੋਂ ਵੱਧ ਹੈ ਤਾਂ ਉਹ ਤਰੀ ਚੀਕਲੀ ਬਣ ਜੂ। ਸਿੰਪਲ ਹੈ ਨਾ। ਹੁਣ ਇਕੱਲਾ ਮੈਂ ਪਹਿਲਾਂ ਚੀਕਲੋ ਮਤੋਰੀ ਦੀ ਗੱਲ ਕਰ, ਕੁਆਦਰੀ ਚੀਕਲੀ ਅਲੱਗ ਚੀਜ਼ ਹੈ। ਹੁਣ ਮੈਂ ਇਹਦੇ ਸਵਾਲ ਹੀ ਕਰਨ ਲੱਗਾ ਚੀਕਲੋ ਮਤੋਰੀ ਦੇ। ਚੀਕਲੋ ਮਤੋਰੀ ਦਾ ਸਵਾਲ ਕੀ ਹੈ? ਦੇਖੋ ਸਾਈਕਲ ਸਾਈਕਲ ਹੀ ਹੁੰਦਾ, ਉਹ 'ਚ ਜਦ ਬਿਜਲੀ ਦੀ ਮੋਟਰ ਲਾ ਦਿਉ ਉਹ ਸਾਈਕਲ ਹੀ ਰਹਿਣਾ, ਉਹ ਚੀਕਲੋ ਮਤੋਰੀ ਨਹੀਂ ਬਣ ਸਕਦਾ। ਸਾਈਕਲ ਬਿਸ਼ਿਕਲਿਤਾ ਬਿਸ਼ਿਕਲਿਤਾ ਰਹਿਣਾ। ਤਾਂ ਕਹਿੰਦਾ ਵੀਕੋਲੀ ਵੀਕੋਲੀ ਆ ਦੂਏ ਰੋ ਤੇ ਦੋ ਟਾਇਰ ਹੈ, ਕੌਣ ਮਤੋਰੇ ਤੈਰਮੀਕੋ, ਮੋਟਰ ਵਿੱਚ ਕੱਢੀ ਹੈ। ਤੈਰਮੀਕੋ ਮਤਲਬ ਇੰਜਣ ਵਾਲੀ ਮੋਟਰ, ਦੋ ਤਰ੍ਹਾਂ ਦੀ ਮੋਟਰਾਂ ਆ, ਜਾਂ ਇਲੈਕਟ੍ਰਿਕ ਮੋਟਰ ਹੈ ਜਾਂ ਤੈਰਮੀਕੋ ਜਾਂ ਇੰਜਣ ਵਾਲੀ ਮੋਟਰ, ਦੋ ਹੁੰਦੀਆਂ ਨਾ। ਇਹ 'ਚ ਨਹੀਂ ਤੁਸੀਂ ਕਨਫਿਊਜ਼ ਹੋਣਾ, ਆਪਾਂ ਵਰਡ ਯਾਦ ਰੱਖਣੇ ਟਾਇਰ ਅਤੇ ਪਾਵਰ, ਦੋ ਚੀਜ਼ਾਂ ਯਾਦ ਰੱਖਣੀਆਂ। ਜਿਹੜੀ CC ਆਪਾਂ ਯਾਦ ਕੀਤੀ ਨਾ ਸਵਾਲਾਂ 'ਚ, ਆਪਾਂ ਇਹੀ ਯਾਦ ਕਰਨੇ, ਬਾਕੀ ਮੋਟਰ ਕਿਹੜੀ ਉਹਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਪਾਂ ਦੋ ਗੱਲਾਂ 'ਤੇ ਜ਼ੋਰ ਦੇਣਾ ਵੀ ਕਿਸ ਤੋਂ ਵੱਧ ਘੱਟ ਹੈ ਟਾਇਰ ਕਿੰਨੇ ਹੈ। ਵੀਕਲ ਹੀ ਦੋਏ ਰੋ ਅਤੇ ਮੋਟਰ ਜਿਹਦੇ ਵਿੱਚ ਇੰਜਨ ਵਾਲੀ ਹੈ, ਕਿੰਨੀ? ਫੀਨੋ 50 CC, 50 ਤੱਕ, ਦੋ ਟਾਇਰ 50 ਤੱਕ, ਮਟੀਰੀਅਲ ਬਣ ਗਈ ਨਾ, ਚੀਕਲੋ ਮਤੋਰੀ ਦੂਏ ਰੋ 'ਤੇ ਬਣ ਗਈ। ਦੋ ਟਾਇਰ ਮੋਟਰ ਇੰਜਨ ਵਾਲੀ 50 ਤੱਕ ਹੀ ਹੈ ਸਿਲੰਡਰ ਉਹਦਾ, ਅਤੇ ਸਪੀਡ ਕਿੰਨੀ ਹੈ ਵੈਲੋਚੀ ਦਾ ਮਾਸੀਮਾ, ਮੈਕਸੀਮਮ ਸਪੀਡ ਕਿੰਨੀ ਹੈ? 45। ਸੋਨੋ ਚੀਕਲੋ ਮਤੋਰੀ, ਚੀਕਲੋ ਮਤੋਰੀ ਹੁੰਦੀ, ਸਹੀ ਡੈਫੀਨੇਸ਼ਨ ਹੈ ਨਾ। ਚੀਕਲੋ ਮਤੋਰੀ ਪੋਸੋ ਨੂੰ ਅਵੇਰੇ ਰੱਖ ਸਕਦੇ ਹੈ, ਦੂਏ ਉਹ 3 ਰੋ, ਦੋ ਜਾਂ ਤਿੰਨ ਟਾਇਰ ਹੋ ਸਕਦੇ ਚੀਕਲੋ ਮਤੋਰੀ, ਦੋ ਵੀ ਹੋ ਸਕਦੇ, ਤਿੰਨ ਵੀ, ਪਾਵਰ ਉਹਦੀ 50 ਤੱਕ ਹੀ ਹੋਊਗੀ। ਇਹ ਵੀ ਸਹੀ, ਦੋ ਜਾਂ ਤਿੰਨ ਹੋ ਸਕਦਾ। ਹੁਣ ਕਹਿੰਦਾ ਨੋਨ ਤੁੱਤੀ ਈ ਵੀਕਲੀ ਆ ਮਤੋਰੇ ਦੂਏ ਰੋ ਤੇ, ਕਹਿੰਦਾ ਨਹੀਂ ਸਾਰੀਆਂ ਗੱਡੀਆਂ ਮੋਟਰ ਵਾਲੀਆਂ ਦੋ ਟਾਇਰ ਵਾਲੀਆਂ, ਸਾਰੀਆਂ ਦੋ ਟਾਇਰ ਵਾਲੀਆਂ ਮੋਟਰ ਵਾਲੀਆਂ ਗੱਡੀਆਂ ਨਹੀਂ। ਵੈਂਗੋ ਨੂੰ ਕਲਾਸੀਫਿਕਾਤੀ ਚੀਕਲੋ ਮਤੋਰੀ, ਕਲਾਸੀਫਾਈਡ ਮਤਲਬ ਵੰਡਣਾ, ਨਹੀਂ ਵੰਡੀ ਜਾਂਦੀ ਚੀਕਲੋ ਮਤੋਰੀ, ਸਾਰੇ ਦੋ ਟਾਇਰ ਵਾਲੀਆਂ ਗੱਡੀਆਂ ਨਹੀਂ ਵੰਡੀਆਂ ਜਾਂਦੀਆਂ ਚੀਕਲੋ ਮਤੋਰੀ, ਸਾਰੀਆਂ ਦੋ ਟਾਇਰ ਵਾਲੀਆਂ ਚੀਕਲੋ ਮਤੋਰੀ ਨਹੀਂ ਹੈ। ਸਹੀ ਗੱਲ ਹੈ ਨਾ, ਕਿਉਂਕਿ ਦੋ ਟਾਇਰ ਵਾਲੇ ਮੋਟਰਸਾਈਕਲ ਵੀ ਹੈ, ਦੋ ਟਾਇਰ ਵਾਲੇ ਸਾਈਕਲ ਵੀ ਹੈਗੇ, ਤਾਂ ਸਾਰੇ ਕਹਿੰਦਾ ਨਹੀਂ ਹੁੰਦੇ ਹੈ ਚੀਕਲੋ ਮਤੋਰੀ। ਸਹੀ ਗੱਲ ਹੈ, ਸਵਾਲ ਸਹੀ ਹੈ। ਹੁਣ ਕਹਿੰਦਾ ਚੀਕਲੋ ਮਤੋਰੀ ਆ ਦੂਏ ਰੋ ਤੇ, ਚੀਕਲੋ ਮਤੋਰੀ ਉੱਪਰ ਵਾਲੀ ਜਿਹੜੀ ਫੋਟੋ ਦੇਖੀ ਆਪਾਂ, ਦੋ ਟਾਇਰ ਯਾਨੀ ਕਿ ਮਟੀਨਾ, ਚੀਕਲੋ ਮਤੋਰੀ ਜਿਹੜੀ ਹੈਗੀ ਹੈ ਨੋਨ ਪੋਸੋ ਨੂੰ ਅਵੇਰੇ ਨਹੀਂ ਰੱਖ ਸਕਦਾ, ਮਤੋਰੇ ਤੈਰਮੀਕੋ ਇੰਜਣ ਵਾਲੀ ਮੋਟਰ, ਮੋਟਰ ਦਾ ਸਾਨੂੰ ਫਰਕ ਨਹੀਂ, ਕੀ ਨਹੀਂ ਰੱਖ ਸਕਦਾ?
ਜਲੰਧਰਾਂ ਤਾਂ ਸੁਪਰੀਅਰ ਹੈ ਪੰਜਾਬ, ਪੰਜਾਬ ਤੋਂ ਉੱਪਰ ਨਹੀਂ ਰੱਖ ਸਕਦਾ। ਚੀਕ ਲੌਂਗੋਤੋਰੀ ਜਿਹੜਾ ਦੋ ਟਾਇਰ ਵਾਲਾ ਹੈ ਨਾ ਮਟੀਨਾ, ਉਹਦੀ ਪਾਵਰ ਪੰਜਾਬ ਤੋਂ ਉੱਪਰ ਨਹੀਂ ਹੋ ਸਕਦੀ, ਨਹੀਂ ਹੋ ਸਕਦੀ ਨਾ, ਕਿਉਂਕਿ ਜਿੱਦੇ ਪੰਜਾਬ ਤੋਂ ਉੱਪਰ ਹੋਊਗੀ ਮੋਟਰਸਾਈਕਲ ਬਣ ਜੂਗਾ, ਤਾਂ ਪੰਜਾਬ ਤੋਂ ਉੱਪਰ ਨਹੀਂ ਰੱਖ ਸਕਦਾ। ਇਹ ਵੀ ਇੱਦਾਂ ਕਹਿੰਦਾ ਨਹੀਂ ਰੱਖ ਸਕਦਾ ਪੰਜਾਬ ਤੋਂ ਉੱਪਰ, ਪੰਜਾਬ ਤੋਂ ਥੱਲੇ ਅੱਧ ਤੱਕ ਹੀ ਮਟੀਨਾ ਉਹ ਚੀਕ ਲੌਂਗੋਤੋਰੀ ਹੈ, ਨਹੀਂ ਰੱਖ ਸਕਦਾ। ਫਿਰ ਇੱਕ ਹੁੰਦੀ ਰਿਵੀਜ਼ਿਓਨ, ਗੱਡੀ ਦੀ ਰਿਵੀਜ਼ਿਓਨ ਨੇ, ਰਿਵੀਜ਼ਿਓਨ ਦੈਲ ਵੀ ਕੋਲੋ, ਰਿਵੀਜ਼ਿਓਨ ਹਰ ਚੀਜ਼ ਦੀ ਹੋ ਸਕਦੀ ਹੈ। ਰਿਵੀਜ਼ਿਓਨ ਵਾਲਾ ਦੁਬਾਰਾ ਤੋਂ ਚੈੱਕ ਕਰਾ ਲੈਣਾ, ਪਾਸ ਕਰਾਉਣਾ ਹੈ ਨਾ। ਪਤੈਂਤੀ ਦੀ ਵੀ ਰਿਵੀਜ਼ਿਓਨ ਹੋ ਜਾਂਦੀ ਕਈ ਵਾਰ, ਜੇ ਕੋਈ ਤੁਸੀਂ ਗਲਤੀ ਕਰਦੇ ਹੋ ਤਾਂ ਉਹ ਚੈੱਕ ਕਰ ਸਕਦੇ ਆ। ਰਿਵੀਜ਼ਿਓਨ ਕੋਈ ਚੀਜ਼ ਦੀ ਵੀ ਤੁਸੀਂ ਗੱਡੀ ਦੀ ਕੋਈ ਮਸ਼ੀਨ ਦੀ ਵੀ ਰਿਵੀਜ਼ਿਓਨ ਕਰਾਉਂਦੇ ਹਾਂ ਆਪਾਂ, ਕੋਈ ਵਾਸ਼ਿੰਗ ਮਸ਼ੀਨ ਆ ਉਹਦੀ ਰਿਵੀਜ਼ਿਓਨ ਵੱਲੋਂ ਚੈੱਕ ਕਰੂਗੇ, ਠੀਕ ਹੈ। ਤਾਂ ਗੱਡੀ ਦੀ ਰਿਵੀਜ਼ਿਓਨ ਵੀ ਕਰਾਉਣੀ ਪੈਂਦੀ ਹੈ, ਉਹ ਵੀ ਜ਼ਰੂਰੀ ਹੈ। ਪਹਿਲੀ ਵਾਰ 4 ਸਾਲ ਬਾਅਦ ਲੱਗੋ, ਜਿਹੜੀ ਆਪਾਂ ਕਾਰ ਤੱਕ ਪੜ੍ਹਨਾ ਨਾ, ਇਹਨਾਂ ਦੀ 4 ਸਾਲ ਬਾਅਦ ਨਵੀਂ ਤੋਂ ਜਦੋਂ ਨਵਾਂ ਰਜਿਸਟ੍ਰੇਸ਼ਨ ਹੁੰਦਾ ਉਹਨੂੰ ਕਹਾਂਗੇ ਪ੍ਰੀਮਾ ਇਮੈਟਰੀਕੁਲੇਸ਼ਨ, ਪ੍ਰੀਮਾ ਫਸਟ ਰਜਿਸਟ੍ਰੇਸ਼ਨ। ਉਸ ਤੋਂ ਬਾਅਦ 4 ਸਾਲ ਬਾਅਦ ਕਰਾਉਣਾ ਪੈਂਦਾ ਪਹਿਲੀ ਵਾਰ, ਜੇ ਨਵੀਂ ਗੱਡੀ ਲਈ ਹੈ। ਜੇ ਨਹੀਂ ਲਈ ਪੁਰਾਣੀ ਦਾ ਉਨੀ ਦੂਏ ਆਨੀ, ਹਰ 2 ਸਾਲ ਬਾਅਦ, ਫਿਰ ਹਰ ਸਾਲ 2-2 ਸਾਲ ਬਾਅਦ ਕਰਾਉਣੀ ਪੈਂਦੀ ਹੈ। ਆਹ ਸਵਾਲ ਕਾਰਾਂ ਤੱਕ ਹੀ ਲਗਾਤਾਰ ਇੱਕੋ ਚੱਲਣਾ ਹੈ। ਚੀਕ ਲੌਂਗੋਤੋਰੀ ਸੋਨੋ ਸੁਜੈਤੀ, ਸੁਜੈਤੀ ਮਤਲਬ ਕਰਾਉਣਾ ਪੈਂਦਾ, ਕੋਈ ਚੀਜ਼ ਦੇ ਅੰਡਰ ਲੰਘਣਾ ਪਵੇ ਨਾ, ਸੋਨੋ ਸੁਜੈਤੀ ਸਾਨੂੰ ਲੰਘਣਾ ਪਊਗਾ। ਚੁਕਾ ਚੋ ਰਿਵੀਜ਼ਿਓਨੇ ਦੋਪੋ ਕੁਆਤਰੋ ਆਨੀ, 4 ਸਾਲ ਬਾਅਦ ਦਾਲਾ ਫਰੋਮ ਪ੍ਰੀਮਾ ਇਮੈਟ੍ਰੀਕੁਲੇਸ਼ਨ, ਪਹਿਲਾ ਰਜਿਸਟਰ ਤੋਂ 4 ਸਾਲ ਬਾਅਦ, ਸੁੱਚਾ ਸੀਵਾ ਮੈਂ ਨੈਕਸਟ ਉਨੀ ਦੂਏ ਆਨੀ, ਹਰ 2 ਸਾਲ ਬਾਅਦ। ਹੁਣ ਆਹ ਜਿਹੜਾ ਸਵਾਲ ਹੈ 4-5 ਵਾਰ ਇੱਦਾਂ ਹੀ ਲਿਖਿਆ ਆਉਣਾ, ਆਹ ਜਿਹੜੀ ਚਾਹੇ ਕਾਰ ਕਹਿ ਦੇਵੇ ਕਦੀ ਮੋਟਰਸਾਈਕਲ ਕਹਿ ਦੂਗਾ, ਤਾਂ ਉਹ ਰਿਵੀਜ਼ਿਓਨ ਨੇ ਪਹਿਲੀ ਵਾਰ 4 ਸਾਲ ਬਾਅਦ, ਫਿਰ ਉਨੀ ਦੂਏ ਆਨੀ ਕਰਾਉਣੀ ਪੈਣੀ। ਇਹ ਸਾਰੇ ਸਵਾਲ ਵੇਰੋ ਹੀ, ਠੀਕ ਹੈ ਨਾ। ਚੀਕ ਲੌਂਗੋਤੋਰੀ ਨੋਨ ਆਨੋ ਨਹੀਂ ਰੱਖਦੇ, ਪਿਓ ਦੀ ਦੂਏ ਰੋ ਤੇ 2 ਤੋਂ ਵੱਧ ਨਹੀਂ ਹੋ ਸਕਦੇ ਚੀਕ ਲੌਂਗੋਤੋਰੀ, 3 ਵੀ ਤਾਂ ਹੋ ਹੀ ਸਕਦੇ ਆ, ਠੀਕ ਹੈ, ਨਹੀਂ ਰੱਖਦੇ ਗਲਤ। ਬਿਸ਼ਿਕਲੇਤਾ ਸਾਈਕਲ, ਪੈਦਾ ਲਾਤਾ ਅਸਿਸਤੀਤਾ ਦੋਤਾਤੋ ਇਹਦੇ ਵਿੱਚ ਦਿੱਤਾ ਹੈ, ਮੋਟੋਰੇ ਇਲੈਕਟ੍ਰੀਕੋ ਲਾਤੀ ਉਹਦੇ ਵਿੱਚ, ਸਾਈਕਲ ਦੇ ਵਿੱਚ ਮੋਟਰ ਲਾਤੀ ਹੈ ਨਾ, ਉਹਦੀ ਵੀ ਪਾਵਰ ਇੰਨੀ ਹੋ ਗਈ ਹੈ, ਸੋਨੋ ਡੈਫੀਨੀਤੇ ਚੀਕ ਲੌਂਗੋਤੋਰੀ, ਚੀਕ ਲੌਂਗੋਤੋਰੀ ਬਣ ਜੂਗਾ। ਗਲਤ ਹੈ ਨਾ ਸਵਾਲ, ਇਸ ਸਵਾਲ ਦਾ ਮਤਲਬ ਹੀ ਨਹੀਂ ਬਣਦਾ ਪੜ੍ਹਨ ਦਾ, ਚੀਕ ਲੌਂਗੋਤੋਰੀ ਨਹੀਂ ਬਣਨਾ ਉਹਦੇ ਵਾਸਤੇ, ਇੰਜਨ ਵਾਲੀ ਮੋਟਰ ਜਾਂ ਤੁਸੀਂ ਚਾਹੀਦੀ। ਸੀ ਡੈਫੀਨੀਸ਼ਕੋ ਨੂੰ ਪਰਿਭਾਸ਼ਾ ਦਿੱਤੀ ਜਾਂਦੀ ਹੈ ਚੀਕ ਲੌਂਗੋਤੋਰੀ ਦੀ, ਕੀ ਪਰਿਭਾਸ਼ਾ, ਤੁੱਤੀ ਈ ਵੀਕੋਲੀਆ ਦੂਏ ਰੋ ਤੇ, ਸਾਰੀਆਂ ਗੱਡੀਆਂ 2 ਟਾਇਰ ਵਾਲੀਆਂ। ਚਲਿੰਦਰਾਤਾ ਕਿੰਨੀ ਹੈ, ਸੁਪਰੀਅਰ ਹੈ ਪੰਜਾਹ, ਪੰਜਾਹ ਤੋਂ ਉੱਪਰ ਨਹੀਂ, ਇਨਫਰੀਅਰ ਹੈ ਪੰਜਾਹ, ਜਾਂ ਮਾਸੀਮੋ ਪੰਜਾਹ ਕਹਿ ਸਕਦੇ ਹਾਂ, ਇਹ ਕਹਿੰਦਾ ਉੱਪਰ, ਪੰਜਾਹ ਤੋਂ ਉੱਪਰ ਨਹੀਂ, ਗਲਤ ਸਵਾਲ। ਚੀਕ ਲੌਂਗੋਤੋਰੀ ਆਟੋਮੈਟਿਕ ਗੇਅਰ ਨੂੰ ਕਹਿੰਦੇ ਆਪਾਂ ਕਾਂਬੀਓ ਆਟੋਮੈਟਿਕੋ, ਕਾਂਬੀਓ ਗੇਅਰ ਨੂੰ, ਕਾਂਬੀਓ ਆਟੋਮੈਟਿਕੋ ਆਟੋਮੈਟਿਕ ਗੇਅਰ, ਕਾਂਬੀਓ ਮਨੁਆਲੇ ਹੱਥ ਵਾਲੇ ਗੇਅਰ। ਤੇ ਇਹ ਕੋਈ ਜ਼ਰੂਰੀ ਥੋੜ੍ਹੀ ਆ ਵੀ ਹੱਥ ਵਾਲਾ ਗੇਅਰ ਹੋਵੇ ਜਾਂ ਉਹ ਹੋਵੇ, ਇਹ ਤਾਂ ਕੋਈ ਜ਼ਰੂਰੀ ਨਹੀਂ ਗਾ। ਤਾਂ ਚੀਕ ਲੌਂਗੋਤੋਰੀ ਨੂੰ ਪੇਅਰ ਐਸਰੇ ਡੈਫੀਨੀਤੀ ਤਾਲੀ, ਪੇਅਰ ਐਸਰੇ ਹੋਣ ਵਾਸਤੇ ਡੈਫੀਨੀਤੀ ਡੈਫੀਨੇਸ਼ਨ ਦੇਣਾ, ਤਾਲੀ ਮਤਲਬ ਇਹ, ਚੀਕ ਲੌਂਗੋਤੋਰੀ ਨੂੰ ਹੋਣ ਵਾਸਤੇ, ਚੀਕ ਲੌਂਗੋਤੋਰੀ ਬਣਨ ਵਾਸਤੇ ਕੀ ਜ਼ਰੂਰੀ ਹੈ, 2 ਟਾਇਰ ਜਾਂ 3 ਟਾਇਰ ਅਤੇ ਪਾਵਰ 50 ਤੋਂ ਘੱਟ ਹੋਵੇ, ਆਹੀ ਡੈਫੀਨੇਸ਼ਨ ਹੈ। ਉਹ ਕੀ ਕਹਿੰਦਾ, ਚੀਕ ਲੌਂਗੋਤੋਰੀ ਨੂੰ ਪੇਅਰ ਐਸਰੇ ਡੈਫੀਨੀਤੀ ਤਾਲੀ ਚੀਕ ਲੌਂਗੋਤੋਰੀ ਬਣਨ ਵਾਸਤੇ ਦੇਵੋ ਨੋ ਐਸਰੇ ਜ਼ਰੂਰੀ ਹੈ, ਮੁਨੀਤੋ ਫਿੱਟ ਕਾਂਬੀਓ ਮਨਵਾਲੇ ਹੋਣਾ ਜ਼ਰੂਰੀ ਹੈ। ਚੀਕ ਲੌਂਗੋਤੋਰੀ ਤਾਂ ਰੇਸੀ ਹੁੰਦੀ ਹੈ, ਕਾਂਬੀਓ ਮਨਵਾਲੇ ਐਟਮ ਹੱਥੀ ਗੇਅਰ ਹੋਣਾ ਚਾਹੀਦਾ, ਗਲਤ ਹੈ, ਜ਼ਰੂਰੀ ਹੈ ਕਹਿੰਦਾ, ਗਲਤ। ਚੀਕ ਲੌਂਗੋਤੋਰੀ ਪੋਸੋ ਨੋ ਸਕਦੇ ਹੈ, ਚਿਰਕੁਲਾਰੇ ਵਾਲਾ ਬਲੋਚਦਾ ਦੀ 60 ਤੇ ਜਾ ਸਕਦੇ, ਮੈਕਸੀਮਮ ਸਪੀਡ ਉਹਦੀ 50-45, 60 ਤੇ ਜਾ ਸਕਦੇ ਸ਼ਹਿਰ ਤੋਂ ਬਾਹਰ, ਗਲਤ। ਚੀਕ ਲੌਂਗੋਤੋਰੀ ਨੋਨ ਸੋਨੋ ਸੁਜੈਤੀ ਨਹੀਂ ਲੰਘਣਾ ਪੈਂਦਾ, ਸੁਜੈਤੋ ਮਤਲਬ ਆਪਾਂ ਲੰਘਣਾ ਬੋਲਦੇ ਪਏ ਇੱਥੇ, ਨੋਨ ਸੋਨੋ ਸੁਜੈਤੀ ਨਹੀਂ ਕਰਵਾਉਣਾ ਪੈਂਦਾ, ਨਹੀਂ ਲੰਘਣਾ ਪੈਂਦਾ, ਰਿਵੀਜ਼ਿਓਨੇ ਪੈਰੀਓਦਿਕਾ, ਰਿਵੀਜ਼ਿਓਨੇ ਟਾਈਮ ਟੂ ਟਾਈਮ, ਆਪਾਂ ਕਹਿੰਦੇ 4 ਸਾਲ ਬਾਅਦ ਫਿਰ 2-2 ਸਾਲ ਬਾਅਦ ਕਰਾਉਣੀ ਪੈਂਦੀ ਹੈ, ਇਹ ਕਹਿੰਦਾ ਨੋਨ ਸੋਨੋ ਸੁਜੈਤੀ ਨਹੀਂ ਕਰਵਾਉਣਾ ਪੈਂਦਾ ਰਿਵੀਜ਼ਿਓਨੇ ਟਾਈਮ ਟੂ ਟਾਈਮ, ਤਾਂ ਗਲਤ ਸਵਾਲ ਹੈ, ਹਰ 4 ਸਾਲ 2 ਸਾਲ। ਤਾਂ ਆਹ 2 ਸਵਾਲ ਤਰ੍ਹਾਂ ਜਾਊਗੇ, ਜਾਂ ਤਾਂ ਉਹ ਸਵਾਲ ਆਊਗਾ, ਜਾਊਗਾ ਨਹੀਂ ਕਰਾਉਣਾ ਪੈਂਦਾ, ਕਰਾਉਣਾ ਤਾਂ ਪਊਗਾ, ਠੀਕ ਹੈ ਨਾ। ਇਹ ਆਪਣਾ ਚੀਕ ਲੌਂਗੋਤੋਰੀ ਹੈਗਾ, ਇੱਦਾਂ ਫਿਰ ਮੋਟਰਸਾਈਕਲ ਪੜ੍ਹਾਂਗੇ, ਅਤੇ ਅੱਜ ਦਾ ਬਹੁਤ ਹੈ, ਮੈਂ ਕਹਿੰਦਾ ਇੰਨਾ, ਹੈ ਨਾ।